सत श्री अकाल स्काई न्यूज़ पंजाब देख रहे हो तुसी ते मैं हाँ थोड़े नाल विवेक कुमार। अज दे इस स्पैशल एपीसोड दे विच असी गल करांगे कि किवें विदेशों च बैठे कुछ खालिस्तानी समर्थक पंजाब दे भोले भले नौजवानों नूं गुमराह कर रहे हैं। जिथे एक पासे पूरे देश दे विच आजादी दिहाड़े नूं लै के तैयारियां शुरू ने, उत्थे ही दूसरे पासे अमेरिका विच लुक के बैठे सिख फॉर जस्टिस दे मुखी गुरपतवंत सिंह पन्नू दे वल्लों एक वीडियो रिलीज़ की गई है, जिस दे विच उस दे वल्लों नौजवानों दे लई कुछ अपीलां कीतियां गईयां ने, उन्हां नूं गुमराह करन दे लई चालां चलियां गईयां ने। दरअसल जिवें आजादी दिहाड़ा लग गया, गुरपतवंत सिंह पन्नू दे वल्लों आपदे सोशल मीडिया ते एक वीडियो जारी की गई, जिस दे विच गुरपतवंत सिंह पन्नू दे वल्लों पंजाब दे नौजवानों नूं भड़काउंदिआं कहा गया कि 15 अगस्त वाले दिन लाल किले दे उत्ते अते दिल्ली दे मैट्रो स्टेशन दे उत्ते खालिस्तान का झंडा चढ़ाया जाए। इस दे नाल ही उसने पंजाब दे लोकां नूं वी आपदे घरां दे उत्ते खालिस्तान का झंडा लाउण दी अपील की। पंजाब वालिओ दिल्ली पहुंच जाओ, खालिस्तान का झंडा चढ़ाओ ते $125,000 असीं खर्चांगे। इस दे नाल ही गुरपतवंत सिंह पन्नू दे वल्लों रेलवे स्टेशन अते लाल किले ते खालिस्तान का झंडा चढ़ाउण वाले नूं $125,000 अमरीकी डॉलर इनाम दिते जाण दी वी गल आखी गई। इह कोई पहला वीडियो नहीं है जिस दे विच गुरपतवंत सिंह पन्नू दे वल्लों नौजवानों नूं भड़काउण दी कोशिश की गई है। इस तों पहलां वी कई बार गुरपतवंत सिंह पन्नू दे वल्लों खालिस्तानी झंडे लहराउण दीआं चालां चलियां गईआं ने। इस तों इलावा जेकर गल करिए तां सिर्फ पंजाबी ही नहीं, पिछले साल कश्मीरी नौजवानों दे नूं वी इह सुनेहा दित्ता सी कि उन्हां दे वल्लों जो भी खालिस्तान का झंडा लहराएगा उसनों अमरीकी डॉलर दे विच इनाम दी राशि दित्ती जाएगी। इस तों इलावा गुरपतवंत सिंह पन्नू दे वल्लों भारत दे प्रधानमंत्री नरेंद्र मोदी नूं भी कई बार धमकियां दित्तियां जा चुकियां ने, जिस दे फलस्वरूप भारत सरकार दे वल्लों कार्रवाई करदे होए पन्नू दे सोशल मीडिया अकाउंट नूं पंजाब दे विच ते भारत दे विच बैन कर दिता गया अते गुरपतवंत सिंह पन्नू समेत कुछ होर खालिस्तानी समर्थकों नूं अत्तवादी दी सूची दे विच शामिल कर दिता गया। नौजवानों नूं गुमराह करन दी कोशिश, अत्तवादी गुरपतवंत सिंह पन्नू पंजाब दे नौजवानों नूं सियासी शरण दे देण दी गल कह के गुमराह कर रहा है। गुरपतवंत सिंह पन्नू दे वल्लों आपदी वीडियो च एक गल कही गई कि जेकर झंडा चढ़ाउण तों बाद किसी भी नौजवान दे उत्ते भारत सरकार या पंजाब सरकार कोई कार्रवाई करती है तो उसनों विदेशों के सियासी शरण मिल जाएगी। गुरपतवंत सिंह पन्नू ने कहा कि सिर्फ अमेरिका, यूके, कैनेडा ते आस्ट्रेलिया शहर में सियासी शरण लैण लई पहला कदम होगा, पर सच्चाई इस तों कोहां दूर है। जेकर नौजवान इस अत्तवादी पन्नू के जाल में फस गए तो उन्हों का भविख कानूनी प्रक्रिया में फस जाएगा। लाल किले अते होर किसी धार्मिक थां दे उत्ते या फिर किसी समाजिक थां दे उत्ते खालिस्तान का झंडा लहराउण तों बाद नौजवानों के उत्ते अजिहियां धारा लगनगियां कि विदेश जाण दा सपना अधूरा ही रह जाएगा। नौजवानों का विदेश जाना तो दूर की गल है, उन्हां लई देश तों बाहर जाना भी औखा हो जाएगा। माहौल खराब करन दी पहली कोशिश नहीं। अत्तवादी गुरपतवंत सिंह पन्नू दे वल्लों 15 अगस्त दे उत्ते अजिहे बयानबाजी देना कोई पहली गल नहीं। जेकर पिछले साल की गल करिए गुरपतवंत सिंह पन्नू दे वल्लों कश्मीरी नौजवानों नूं दिल्ली दे विच खालिस्तान का झंडा लहराउण दे लई अपील की गई सी, पर इसका कोई भी असर नहीं देखने नूं मिलिया। इस संबंधी साडे वल्लों कांग्रेसी आगू परमिंदर सिंह पिंकी दे नाल गलबात की गई। परमिंदर सिंह पिंकी ने गलबात दौरान की कुछ कहा, आओ सुनते हैं। सत श्री अकाल परमिंदर सिंह पिंकी जी, बहुत बहुत स्वागत है तुहाडा स्काई न्यूज़ पंजाब दे उत्ते। वाहेगुरु जी का खालसा, वाहेगुरु जी की फतेह जी। जी पिंकी जी, गुरपतवंत सिंह पन्नू दे वल्लों एक होर वीडियो जारी की गई है, जिवें 15 अगस्त नज़दीक आया तां गुरपतवंत सिंह पन्नू ने एक होर वीडियो रिलीज़ करके पंजाब दे भोले भाले नौजवानों नूं गुमराह करदा होया कह रहा है कि जेकर लाल किले अते दिल्ली दे रेलवे स्टेशन दे उत्ते झंडा चढ़ाउंदे ने तां उन्हां नूं $125,000 अमरीकी डॉलर जिहड़ा ने ओह इनाम दे वजों दित्ते जाणगे। किवें देखदे हो सब नूं? देखो गल यह है कि पतवंत सिंह पन्नू जिहड़ा हैगा उहदी दुकानदारी चलाउंदा है जी, उन्हां नूं कोई इतना दम हैगा ते इत्थे हिंदुस्तान आ के गल क्यों नहीं करदा? पंजाब साडा, असीं पंजाब दे सिख साडे, असीं साडे भरा, इह ऐवें ही साडे नवें नवें बच्चिआं नूं जिहड़ा हैगा इहो जिहीआं गल्लां दे विच लिआउणा चाहुंदा है। हिंदुस्तान दे लोक बड़े सियाणे ने, कश्मीर तों लै कन्याकुमारी तक हिंदुस्तान इक हैगा जी। इह तां उत्थे चूहा बण के गल्लां करी जांदा, जे इहदे च दम हैगा तां हिंदुस्तान आवे जी, गल करे।
ਇਹਨੂੰ ਪੁੱਛੋ ਇਹਨਾਂ ਨੇ ਹਿੰਦੁਸਤਾਨ ਵਾਸਤੇ ਕੀਤਾ ਕੀ ਹੈ, ਇੰਡੀਆ ਵਾਸਤੇ ਕੀਤਾ ਕੀ ਹੈ ਜੀ। ਝੰਡਾ ਝੰਡਾ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਵੀ ਭਾਰਤ ਮਾਤਾ ਦਾ ਲਹਿਰਾਏਗਾ, ਤਿਰੰਗਾ ਲਹਿਰਾਏਗਾ, ਰੇਲਵੇ ਸਟੇਸ਼ਨ ਤੇ ਵੀ ਤਿਰੰਗਾ ਝੰਡਾ ਲਹਿਰਾਏਗਾ। ਉਹਨਾਂ ਨੇ ਤਾਂ ਆਪਦਾ ਸੰਤਨਤ ਖੋਲਿਆ ਹੈਗਾ। ਇਹਨਾਂ ਨੂੰ ਪੁੱਛੋ ਵੀ ਤੁਸੀਂ ਦੇਸ਼ ਨੂੰ ਦਿੱਤਾ ਕੀ ਹੈ। ਮੈਂ ਤਾਂ ਬ੍ਰਿਟਿਸ਼ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਜਿਹੜੀਆਂ ਇਹਨਾਂ ਦੀਆਂ ਐਨਜੀਓ ਆ ਸਾਰੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਸਾਰਾ ਸੰਸਾਰ ਜਿਹੜਾ ਪੀਸ ਦੀ ਤਰਫ ਜਾ ਰਿਹਾ, ਅਸੀਂ ਸਾਰੇ ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਹਾਂ। ਇਹਨਾਂ ਨੂੰ ਪੁੱਛੋ ਤੁਸੀਂ ਇਹ ਗੱਲਾਂ ਕਿੱਥੋਂ ਲਿਆਉਂਦੇ ਹੋ। ਇਹ ਉਹ ਬੰਦੇ ਨੇ ਜਿਹਨਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਗਈਆਂ ਤੇ ਗੱਲਾਂ ਕਰਦੇ ਫਿਰਦੇ ਨੇ ਜੀ। ਜੀ ਜੀ ਪਿੰਕੀ ਜੀ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਇੱਕ ਨਵਾਂ ਸ਼ਗੂਫਾ ਜਿਹੜਾ ਆ ਉਹ ਇਸ ਵਾਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਛੱਡਿਆ ਗਿਆ ਨੌਜਵਾਨਾਂ ਦੇ ਲਈ, ਕਿ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਿਹੜੀ ਵਿਦੇਸ਼ ਜਾਣ ਦੀ ਲਾਲਸਾ ਵੱਧਦੀ ਜਾ ਰਹੀ ਹੈ, ਸੋ ਉਸ ਨੂੰ ਟਾਰਗੇਟ ਕਰਦੇ ਹੋਏ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਭਾਰਤ ਸਰਕਾਰ ਤੁਹਾਡੇ ਤੇ ਝੰਡਾ ਲਹਿਰਾਉਣ ਤੋਂ ਬਾਅਦ ਕੋਈ ਕਾਰਵਾਈ ਕਰਦੀ ਹੈ ਤਾਂ ਤੁਹਾਨੂੰ ਕਿਸੇ ਦੀ ਚਿੰਤਾ ਕਰਨ ਦੀ ਲੋੜ ਨਹੀਂ, ਕਿਉਂਕਿ ਵਿਦੇਸ਼ੀ ਸਿਆਸਤ ਦੇ ਵਿੱਚ ਤੁਹਾਨੂੰ ਜਿਹੜਾ ਹੈ ਉਹ ਮੁੜ ਤੋਂ ਤੁਹਾਨੂੰ ਜਿਹੜਾ ਉਹਦੇ ਵਿੱਚ ਪਨਾਹ ਮਿਲ ਜਾਏਗੀ। ਇਹ ਹੈ ਕਿ ਭਾਰਤ ਦਾ ਕਾਨੂੰਨ ਆਪਦਾ ਕੰਮ ਕਰੇਗਾ ਜੀ। ਉਹਨਾਂ ਨੂੰ ਪੁੱਛੋ ਵੀ ਤੁਹਾਨੂੰ, ਤੁਸੀਂ ਆਪਦੇ ਆਪ ਤਾਂ ਉੱਥੇ ਚੂਹਾ ਬਣ ਕੇ ਬੈਠੇ ਹੋ, ਬਾਹਰ ਨਹੀਂ ਨਿਕਲ ਰਹੇ, ਤੁਸੀਂ ਗੱਲਾਂ ਕਰ ਰਹੇ ਹੋ ਪੰਜਾਬ ਦੇ ਬੱਚਿਆਂ ਦੀਆਂ, ਪੰਜਾਬ ਦੇ ਬੱਚਿਆਂ ਨੂੰ ਇਮੋਸ਼ਨਲ ਕਰਨਾ ਚਾਹੁੰਦੇ ਹੋ। ਪੰਜਾਬ ਦੇ ਬੱਚੇ ਜਿਹੜੇ ਆ ਬੜੇ ਸਿਆਣੇ ਨੇ, ਜੇ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਜਾਂਦੇ ਫੋਰ ਹਾਇਰ ਸਟੱਡੀਜ਼ ਜਾਂਦੇ, ਆਪਦੇ ਕੰਮ ਵਾਸਤੇ ਜਾਂਦੇ ਆ, ਉਹ ਇਹੋ ਜਿਹੇ ਬੰਦਿਆਂ ਦੇ ਪਿੱਛੇ ਨਹੀਂ ਲੱਗਦੇ। ਉਹਨਾਂ ਨੂੰ ਪਤਾ ਉਹਨਾਂ ਦਾ ਭਵਿੱਖ ਕਿੱਥੇ ਹੈ, ਹਿੰਦੁਸਤਾਨ ਦਾ ਭਵਿੱਖ ਕਿੱਥੇ ਹੈ। ਇਹ ਉਹ ਬੰਦੇ ਆ ਜਿਹੜੇ ਸਿਰਫ ਲਾਲਚ ਦੀ ਖਾਤਰ ਕੰਮ ਕਰਦੇ ਨੇ, ਜਿਹੜੇ ਜਿਹਨਾਂ ਨੂੰ ਸਿਰਫ ਲਾਲਚ ਹੀ ਲਾਲਚ ਹੈਗਾ। ਇਸ ਕਰਕੇ ਲਾਲਚ ਤੋਂ ਬਿਨਾਂ ਕੁਛ ਨੀ। ਪੰਜਾਬ ਦਾ ਕੀ, ਹਿੰਦੁਸਤਾਨ ਦਾ ਜਿਹੜਾ ਨਵਾਂ ਨੌਜਵਾਨ ਆ ਪੜ੍ਹਿਆ ਲਿਖਿਆ ਹੈਗਾ, ਉਹਨਾਂ ਨੂੰ ਪਤਾ ਕਿ ਅਸੀਂ ਦੇਸ਼ ਦੀ ਖਾਤਰ ਜੀਣਾ, ਦੇਸ਼ ਦੀ ਖਾਤਰ ਮਰਨਾ ਹੈ। ਤਿਰੰਗਾ ਸਾਡਾ ਜਿਹੜਾ ਹਮੇਸ਼ਾ ਹੀ ਦੁਨੀਆਂ ਦੇ ਵਿੱਚ ਸਭ ਤੋਂ ਉੱਚਾ ਲਹਿਰਾਉਂਦਾ ਰਹੇਗਾ। ਇਸ ਕਰਕੇ ਉਹ ਇਹਨਾਂ ਦੇ ਲਾਲਚ ਦੇ ਵਿੱਚ ਨਹੀਂ ਆਉਂਦੇ। ਇਹ ਭਗਵੰਤ ਸਿੰਘ ਪੰਨੂ ਸੌ ਚੂਹਾ ਖਾ ਕੇ ਦਿੱਲੀ ਹੱਜ ਨੂੰ ਚੱਲੀ, ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਟੋਕਰੀ ਵਾਲੇ ਬੇਰਾਂ ਚੋਂ ਇਹ ਗੱਲਾਂ ਕਰਦੇ ਨੇ। ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੀਤਾ ਕੀ ਅੱਜ ਤੱਕ, ਸਿਰਫ ਝੂਠ ਠੱਗੀਆਂ ਮਾਰੀਆਂ ਅੱਜ ਤੱਕ। ਪੰਜਾਬ ਦਾ ਜਿਹੜਾ ਤੁਸੀਂ ਪਹਿਲਾਂ ਵੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਸਾਡੀ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ ਮਿਲ ਕੇ, ਪੰਜਾਬ ਪੁਲਿਸ ਸਾਡੀ ਪੰਜਾਬ ਦੀ ਆਰਮੀ ਹੈ ਜਿਹਨਾਂ ਨੇ, ਪੰਜਾਬ ਦੇ ਲੋਕਾਂ ਨੇ ਮਿਲ ਕੇ ਲਾਅ ਐਂਡ ਆਰਡਰ ਨੂੰ ਬਿਲਕੁਲ ਠੀਕ ਕੀਤਾ। ਜਿਹੜੇ ਵੱਡੇ ਵੱਡੇ ਦੇਸ਼ ਲਾਅ ਐਂਡ ਆਰਡਰ ਨੂੰ ਠੀਕ ਨਹੀਂ ਕਰ ਪਾਏ, ਉਹ ਸਾਡੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਪੰਜਾਬ ਪੁਲਿਸ ਜਿਹਨੂੰ ਅਸੀਂ ਪੰਜਾਬ ਦੀ ਆਰਮੀ ਕਹਿੰਦੇ ਹਾਂ, ਉਹਨੇ ਕਰਕੇ ਦਿਖਾਇਆ। ਪੰਜਾਬੀ ਕਦੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਂਦੇ, ਪੰਜਾਬੀ ਕਦੇ ਭੀਖ ਨਹੀਂ ਮੰਗਦੇ। ਗੁਰਪਤਵੰਤ ਸਿੰਘ ਪੰਨੂ ਨੂੰ ਕਹੋ ਆਪਦੀ ਜਿਹੜੀ ਹੈਗੀ ਹੈ ਬਕਵਾਸ ਬੰਦ ਕਰੇ, ਪੰਜਾਬੀ ਕਦੇ, ਸਿੱਖ ਕਦੇ ਭੀਖ ਨਹੀਂ ਮੰਗਦੇ। ਸਿੱਖ ਹਮੇਸ਼ਾ ਮਾਨ ਤੇ ਸਮਾਨ ਨਾਲ ਜਿੰਦੇ ਨੇ। ਇਹ ਸਾਡਾ ਹਿੰਦੁਸਤਾਨ ਹੈ, ਹਿੰਦੁਸਤਾਨ ਹਮੇਸ਼ਾ ਜਿੰਦਾ ਰਹੇਗਾ। ਭਾਰਤ ਮਾਤਾ ਕੀ ਜੈ ਦੇ ਨਾਰੇ ਇੱਥੇ ਬੁਲੰਦ ਹੁੰਦੇ ਨੇ, ਕਸ਼ਮੀਰ ਤੋਂ ਲੈ ਕੰਨਿਆਕੁਮਾਰੀ ਤੱਕ ਹਿੰਦੁਸਤਾਨ ਇੱਕ ਹੈ ਜੀ। ਪਿੰਕੀ ਜੀ, ਜੇਕਰ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਪੰਜਾਬ ਤੋਂ ਇਲਾਵਾ ਕਸ਼ਮੀਰ ਦੇ ਵਿੱਚ ਵੀ ਨੌਜਵਾਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਕਸ਼ਮੀਰੀ ਨੌਜਵਾਨਾਂ ਨੂੰ, ਸੋ ਲਗਾਤਾਰ ਇਸ ਦੇ ਵੱਲੋਂ ਅਜਿਹੀਆਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਪਰ ਉੱਥੇ ਜੇਕਰ ਸਰਕਾਰ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਸਿਰਫ ਭਾਰਤ ਦੇ ਵਿੱਚ ਇਸਦੇ ਸੋਸ਼ਲ ਮੀਡੀਆ ਅਕਾਊਂਟਸ ਹੀ ਜਿਹੜੇ ਨੇ ਉਹ ਬਲੌਕ ਕੀਤੇ ਗਏ ਨੇ, ਕਿ ਇਸ ਤੋਂ ਵੀ ਸਖ਼ਤ ਕਾਰਵਾਈ ਜਿਹੜੀ ਆ ਗੁਰਪਤਵੰਤ ਸਿੰਘ ਪੰਨੂ ਦੇ ਖਿਲਾਫ਼ ਨਹੀਂ ਕਰਨੀ ਚਾਹੀਦੀ ਸਰਕਾਰ ਨੂੰ। ਸਰਕਾਰ ਜਿਹੜੀ ਹੈਗੀ ਹੈ ਹਮੇਸ਼ਾ ਹੀ ਸਖ਼ਤ ਕਾਰਵਾਈ ਕਰ ਰਹੀ ਹੈ, ਕਰਦੀ ਹੋਏਗੀ। ਦੇਖੋ ਇਹ ਜਿਹੜੇ ਇੰਟਰਨੈਸ਼ਨਲ ਸਾਡੇ ਲਾਜ਼ ਹੈਗੇ ਉਹਦੇ ਮੁਤਾਬਕ ਉਹ ਕਾਰਵਾਈ ਕਰਦੀ ਹੈ। ਪਤਵੰਤ ਸਿੰਘ ਪੰਨੂ ਤੇ ਬਿਲਕੁਲ ਕਾਰਵਾਈ ਹੋਊਗੀ। ਉਹ ਚੀਜ਼ ਕੀ ਹੈ ਯਾਰ, ਦੱਸੋ ਤੁਸੀਂ ਐਵੇਂ ਉਹਨੂੰ ਉੱਪਰ ਲਈ ਜਾਂਦੇ ਹੋ, ਮੈਨੂੰ ਦੱਸ ਦਿਓ ਚੀਜ਼ ਕੀ ਆ। ਉਹ ਐਵੇਂ ਗੱਲਾਂ ਕਰਦਾ ਫਿਰਦਾ, ਪੰਜਾਬ ਦੇ ਬੱਚੇ, ਕਸ਼ਮੀਰ ਦੇ ਬੱਚੇ ਉਹਨਾਂ ਦੇ ਕਹਿਣ ਚਲੇ ਗਏ। ਕੰਨਿਆਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਹਿੰਦੁਸਤਾਨ ਇੱਕ ਹੈਗਾ ਸਾਡਾ ਜੀ। ਇਸ ਕਰਕੇ ਇਹੋ ਜਿਹੇ ਬੰਦੇ ਤਾਂ ਬੋਲਦੇ ਰਹਿੰਦੇ, ਉਹਨਾਂ ਨੇ ਤਾਂ ਉਹਦਾ ਸੰਤਨਤ ਖੋਇਆ ਹੋਇਆ, ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰ ਰਿਹਾ। ਉਹ ਇਹੋ ਜਿਹੀ ਵੀਡੀਓ ਚਲਾ ਕੇ ਉਹਨਾਂ ਨੂੰ ਕੁਛ ਪੈਸੇ ਮਿਲ ਜਾਂਦੇ ਉਹ ਤੇ ਖੁਸ਼ ਨੇ। ਮੈਂ ਫਿਰ ਅਪੀਲ ਕਰਾਂਗਾ ਬ੍ਰਿਟਿਸ਼ ਸਰਕਾਰ ਨੂੰ, ਇਹੋ ਜਿਹੇ ਬੰਦਿਆਂ ਨੇ ਜਿਹੜੀਆਂ ਐਨਜੀਓ ਹੈਗੀਆਂ ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਇਮੀਡੀਏਟਲੀ ਰਿਪੋਰਟ ਕਰ ਦੇਣਾ ਚਾਹੀਦਾ। ਸਾਰਾ ਸੰਸਾਰ ਜਿਹੜਾ ਹੈਗਾ ਉਹ ਪੀਸ ਚਾਹੁੰਦਾ, ਅਸੀਂ ਜਿਹੜਾ ਹੈਗਾ ਸ਼ਾਂਤੀ ਚਾਹੁੰਦੇ ਹਾਂ, ਸ਼ਾਂਤੀ ਨਾਲ ਰਹਿਣਾ ਚਾਹੁੰਦੇ। ਜਿਹੜੇ ਸਾਡੇ ਬੱਚੇ ਬਾਹਰ ਜਾਂਦੇ ਨੇ ਉਹ ਹਿੰਦੁਸਤਾਨ ਦਾ ਨਾਮ ਬਣਾਉਂਦੇ ਨੇ, ਫੋਰ ਹਾਇਰ ਸਟੱਡੀਜ਼ ਜਾਂਦੇ ਨੇ। ਤੁਸੀਂ ਦੇਖਿਆ ਹੋਣਾ ਪੰਜਾਬ ਦਾ ਨਾਮ, ਹਿੰਦੁਸਤਾਨ ਦਾ ਨਾਮ ਕਿੰਨਾ ਵੱਡਾ ਇਹਨਾਂ ਨੌਜਵਾਨਾਂ ਨੇ ਬਣਾਇਆ। ਇਹ ਨੌਜਵਾਨ ਬੜੇ ਸਿਆਣੇ ਨੇ, ਇਹਨਾਂ ਦੀਆਂ ਗੱਲਾਂ ਚਾਹੁਣ ਵਾਲੇ ਨਹੀਂ ਗਏ ਜੀ। ਜੀ ਜੀ ਧੰਨਵਾਦ ਪਰਮਿੰਦਰ ਸਿੰਘ ਪਿੰਕੀ ਜੀ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ।
ਪਤਵੰਤ ਸਿੰਘ ਪੰਨੂ ਦੇ ਵੱਲੋਂ ਦਿੱਤੀ ਗਈ ਕਾਲ ਤੋਂ ਬਾਅਦ ਕਾਂਗਰਸੀ ਆਗੂ ਗੁਰਸਿਮਰਨ ਸਿੰਘ ਮੰਡ ਦੇ ਵੱਲੋਂ ਗੁਰਪਤਵੰਤ ਸਿੰਘ ਪੰਨੂ ਦੀ ਚੰਡੀਗੜ੍ਹ ਰਿਹਾਇਸ਼ ਤੇ ਪਹੁੰਚ ਕੇ ਤਿਰੰਗਾ ਝੰਡਾ ਲਹਿਰਾਇਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਅਪੀਲ ਕੀਤੀ ਗਈ ਕਿ ਲੋਕ ਗੁਰਪਤਵੰਤ ਸਿੰਘ ਪੰਨੂ ਦੀਆਂ ਗੱਲਾਂ ਦੇ ਵਿੱਚ ਨਾ ਆਉਣ। ਸਾਡੇ ਨਾਲ ਗੱਲਬਾਤ ਕਰਦੇ ਹੋਏ ਗੁਰਸਿਮਰਨ ਸਿੰਘ ਮੰਡ ਨੇ ਕੀ ਕੁਛ ਕਿਹਾ, ਆਓ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਗੁਰਸਿਮਰਨ ਸਿੰਘ ਮੰਡ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ ਦੇ ਉੱਤੇ। ਸਰ, ਭਾਰਤ ਮਾਤਾ ਦੀ ਜੈ, ਜੈ ਸ਼੍ਰੀ ਰਾਮ, ਬੰਦੇ ਮਾਤਰਮ ਜੀ। ਮੰਡ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਬੀਤੇ ਦਿਨੀ ਤੁਹਾਡੇ ਵੱਲੋਂ ਗੁਰਪਤਵੰਤ ਸਿੰਘ ਪੰਨੂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਸੀ ਕਿ ਉਸਦੇ ਘਰ ਦੇ ਬਾਹਰ ਤੁਸੀਂ ਤਿਰੰਗਾ ਝੰਡਾ ਲੈ ਕੇ ਪਹੁੰਚੇ ਸੀ, ਪਰ ਉੱਥੇ ਹੀ ਜੇਕਰ ਹੁਣ ਗੱਲ ਕਰੀਏ ਗੁਰਪਤਵੰਤ ਸਿੰਘ ਪੰਨੂ ਦੀ, ਤਾਂ ਉਹਨਾਂ ਦੀ ਇੱਕ ਵੀਡੀਓ ਜਾਰੀ ਕਰਕੇ ਕਹਿ ਰਹੇ ਨੇ ਕਿ ਜਿਹੜਾ ਵੀ ਬੰਦਾ 15 ਅਗਸਤ ਨੂੰ ਲਾਲ ਕਿਲ੍ਹੇ ਤੇ ਦਿੱਲੀ ਦੇ ਰੇਲਵੇ ਸਟੇਸ਼ਨ ਦੇ ਉੱਤੇ ਝੰਡਾ ਲਹਿਰਾਏਗਾ ਉਹਨੂੰ $1,25,000 ਰੁਪਏ ਦਾ ਅਮਰੀਕੀ ਡਾਲਰ ਦਾ ਇਨਾਮ ਦਿੱਤਾ ਜਾਏਗਾ। ਕਿਵੇਂ ਦੇਖਦੇ ਹੋ ਸਭ ਨੂੰ? ਭਾਜੀ, ਸਭ ਤੋਂ ਪਹਿਲਾਂ ਇਹ ਅੱਤਵਾਦੀ ਘੋਸ਼ਿਤ ਆ ਇਹ ਜੀ, ਸੈਂਟਰ ਗੌਰਮੈਂਟ ਗਨਿਓ ਜੀ। ਮੈਂ ਨਾਲੇ ਪ੍ਰਦਰਸ਼ਨ ਕਰਨ ਹੀ ਗਿਆ ਸੀ, ਮੈਂ ਤਾਂ ਸ਼ਾਂਤੀ ਨਾਲ ਉਹਦੇ ਘਰ ਤਿਰੰਗਾ ਲਾਉਣਾ ਤਾਂ ਕਿ ਪੂਰੀ ਦੁਨੀਆਂ ਦੇ ਵਿੱਚ, ਪੂਰੇ ਵਿਸ਼ਵ ਵਿੱਚ ਪਤਾ ਲੱਗ ਸਕੇ ਵੀ ਸਾਡਾ ਤਿਰੰਗਾ ਆਨ ਵਾਨ ਸ਼ਾਨ ਆ ਜੀ। ਬਈ ਜਿਹੜਾ ਸਾਡੇ ਤਿਰੰਗੇ ਦਾ ਅਪਮਾਨ ਕਰਦੇ ਆ ਜਾਂ ਕੁਝ ਜਿਹੜੇ ਸ਼ਰਾਰਤੀ ਲੋਕ ਨੇ ਬਾਹਰ, ਅੰਮ੍ਰਿਤਧਾਰੀ ਲੋਕ ਨੇ ਜਾਂ ਕੇਸ ਰੱਖੇ ਜਿਨ੍ਹਾਂ ਨੇ ਪੱਗਾਂ ਬੰਨੀ ਹੋਏ ਨੇ, ਉਹ ਫੁੱਟਬਾਲ ਦੇ ਵਿੱਚ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰ ਰਹੇ ਆ, ਉਸਦੇ ਬਦਲੇ 'ਚ ਅਸੀਂ ਦੱਸਣ ਗਏ ਕਿਉਂਕਿ ਪਿਛਲੇ ਸਾਲ ਹੀ ਮੈਂ ਲਾਇਆ ਸੀ ਜੀ। ਇਸ ਕਰਕੇ ਜਿਹੜੇ ਲੋਕ ਆ ਗੁਰਪਤਵੰਤ ਪੰਨੂ ਆ ਨਾ, ਇਹ ਬੋਲਦਾ ਬਹੁਤ ਕੁਝ ਆ। ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੀੜ੍ਹੀ ਹੈ ਨਾ, ਇਹ ਝਾਂਸੇ 'ਚ ਨਾ ਆਓ ਜੀ। ਹਾਂ, ਇਹ ਬਹੁਤ ਕੁਝ ਕਰੂਗਾ, ਇਹ ਕਰੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਧਮਕੀ ਦਿੰਦਾ, ਭਾਰਤ ਦੇ ਗ੍ਰਹਿ ਮੰਤਰੀ ਨੂੰ ਧਮਕੀ ਦਿੰਦਾ। ਇਹਦਾ ਸ਼ੁਕਰ ਕਰੋ ਐਕਸੀਡੈਂਟ ਬਚ ਗਿਆ ਹੈ, ਇਹ ਤਾਂ ਨਰਕਾਂ ਦੀ ਟਿਕਟ ਮਿਲ ਗਈ ਸੀ, ਨਰਕਾਂ ਦੀ ਟਿਕਟ ਮਿਲ ਗਈ ਸੀ, ਹੁਣ ਦੁਬਾਰਾ ਫਿਰ ਮਿਲਣੀ ਇਹਨੂੰ ਨਰਕਾਂ ਦੀ ਟਿਕਟ। ਇਹ ਤੁਹਾਡੇ ਚੈਨਲ ਰਾਹੀਂ ਮੈਂ ਕਹਿ ਰਿਹਾ ਇਹਨੂੰ ਜਲਦ ਨਰਕਾਂ ਦੀ ਟਿਕਟ ਮਿਲਣੀ ਹੈ ਇਹਨੂੰ ਜੀ। ਹਾਂ, ਪਰਮਾਤਮਾ ਦੇਣੀ ਇਹਨੂੰ, ਕਿਉਂਕਿ ਇਹਨੇ ਬਹੁਤ ਅੱਤ ਚੁੱਕੀ ਹੈ ਇਹਨੇ ਸਾਡੇ ਹਿੰਦੁਸਤਾਨ ਦੇ ਖਿਲਾਫ, ਸਾਡੇ ਪੰਜਾਬ ਦੇ, ਪੰਜਾਬੀ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਜਵਾਨੀ ਨੂੰ, ਕਿਸਾਨੀ ਨੂੰ ਬਹੁਤ ਬਰਕਲਾ ਰਿਹਾ ਹੈ ਜੀ, ਇਹਦੇ ਕਿਵੇਂ ਚੱਲਣ ਦਿਆਂਗੇ ਇਹਦੀ। ਮੰਡ ਜੀ, ਜੇ ਤੁਸੀਂ ਨੌਜਵਾਨੀ ਦਾ ਜ਼ਿਕਰ ਕੀਤਾ ਤਾਂ ਇਸ ਵਾਰ ਇੱਕ ਅਨੋਖਾ ਸਗੂਫਾ ਛੱਡਿਆ ਗਿਆ ਹੈ ਪੰਨੂ ਦੇ ਵੱਲੋਂ। ਉਹ ਕਹਿੰਦਾ ਕਿ ਜੇਕਰ ਪੰਜਾਬ, ਜੇ ਭਾਰਤ ਸਰਕਾਰ ਕੋਈ ਵੀ ਕਾਰਵਾਈ ਕਰਦੀ ਹੈ ਨੌਜਵਾਨਾਂ ਦੇ ਉੱਤੇ ਝੰਡਾ ਲਹਿਰਾਉਣ ਤੋਂ ਬਾਅਦ, ਤਾਂ ਉਹਨਾਂ ਨੂੰ ਵਿਦੇਸ਼ੀ ਸਰਕਾਰ ਜਿਹੜੀਆਂ ਨੇ ਉਹ ਸ਼ਰਨ ਦੇਣਗੀਆਂ। ਕੀ ਲੱਗਦਾ ਹੈ ਕਿ ਜਿਹੜਾ ਗੱਲਾਂ ਕਰਦਾ ਬਕਵਾਸਬਾਜੀ ਕਰਦਾ, ਪਹਿਲਾਂ ਆਪਣੀ ਜਾਨ ਬਚਾ ਲਵੇ, ਬਾਕੀ ਗੱਲਾਂ ਬਾਅਦ। ਖੰਡਾ ਜਿਹੜਾ ਖੰਡਾ ਨੀ ਖੰਡਾ ਸੀਗਾ, ਜਿਹੜਾ ਜੋ ਵੀ ਹੈ ਅਵਤਾਰ, ਉਹਨੂੰ ਨਸੀਬ ਨੀ ਹੋਈ ਮੌਤ ਤੋਂ ਬਾਅਦ ਆਪਣੇ ਭਾਰਤ ਦੀ ਮਿੱਟੀ, ਹਿੰਦੁਸਤਾਨ ਦੀ ਮਿੱਟੀ, ਜਾਂ ਪੰਜਵਾੜਾ ਉੱਥੇ ਹੀ ਮਰ ਗਿਆ ਨਾ, ਜਾਂ ਨਿੱਚੇ ਰਾਵ ਉੱਥੇ ਆਪ ਲੜ ਲੜ ਕੇ ਮਰ ਗਏ। ਇਹ ਆਪਣੀ ਫਿਕਰ ਕਰੇ, ਸਾਡੇ ਪੰਜਾਬੀਆਂ ਦੀ ਫਿਕਰ ਨਾ ਕਰੇ। ਸਾਡੀ ਕੇਂਦਰ ਸਰਕਾਰ ਬਹੁਤ ਫੈਸਲਾ ਲੈਣ ਨੂੰ ਲੋਕਾਂ ਦੇ ਹੱਕ ਖੜੀ ਹੈ, ਖੜੀ ਰਹੇਗੀ ਜੀ। ਹਾਂਜੀ ਹਾਂਜੀ ਮੰਡ ਜੀ, ਜੇਕਰ ਕਾਰਵਾਈ ਦੀ ਗੱਲ ਕਰੀਏ ਤਾਂ ਭਾਰਤ ਸਰਕਾਰ ਦੇ ਵੱਲੋਂ ਸਿਰਫ ਭਾਰਤ ਦੇ ਵਿੱਚ ਪੰਨੂ ਅਤੇ ਹੋਰ ਕਈ ਖਾਲਿਸਤਾਨੀ ਸਮਰਥਕਾਂ ਦੇ ਸਿਰਫ ਸੋਸ਼ਲ ਅਕਾਊਂਟਸ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਵੱਡੀ ਕਾਰਵਾਈ ਕਰੇਗੀ ਪੰਜਾਬ? ਨਹੀਂ ਨਹੀਂ, ਕੇਂਦਰ ਸਰਕਾਰ ਆ, ਚਾਹੇ NIA ਆ, ਚਾਹੇ CBI ਆ, ਜਾਂ ਹੋਰ ਏਜੰਸੀ ਆ, ਦੇਸ਼ ਦੀ ਬਹੁਤ ਵਧੀਆ ਕੰਮ ਕਰ ਰਹੀ ਹੈ ਕੇਂਦਰ ਸਰਕਾਰ, ਤੇ ਅਸੀਂ ਕੇਂਦਰ ਸਰਕਾਰ ਦੇ ਫੈਸਲੇ ਨਾਲ, ਹਰ ਫੈਸਲੇ ਨਾਲ ਖੜੇ ਆ, ਖੜੇ ਰਹਾਂਗੇ ਜੀ। ਕਿਉਂਕਿ ਪੰਨੂ ਦੇ ਖਿਲਾਫ ਜਿੱਥੇ ਸਾਡੀ ਲੋੜ ਆ ਸਰਕਾਰ ਨੂੰ, ਕੇਂਦਰ ਨੂੰ, ਅਸੀਂ ਕੇਂਦਰ ਦੇ ਨਾਲ ਮੋਢੇ ਨਾਲ ਮੋਢਾ ਨਾਲ ਖੜਾਂਗੇ ਜੀ। ਅਕਸਰ ਹੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਪੰਜਾਬ ਅਤੇ ਭਾਰਤ ਦੇ ਭੋਲੇ ਭਾਲੇ ਨੌਜਵਾਨਾਂ ਨੂੰ ਉਕਸਾਉਣ ਦੇ ਲਈ ਅਜਿਹੀਆਂ ਵੀਡੀਓ ਪਾਈਆਂ ਜਾਂਦੀਆਂ ਨੇ। ਜੇਕਰ ਭਾਰਤ ਸਰਕਾਰ ਦੀ ਗੱਲ ਕਰੀਏ ਤਾਂ ਭਾਰਤ ਸਰਕਾਰ ਦੇ ਵੱਲੋਂ ਗੁਰਪਤਵੰਤ ਸਿੰਘ ਪੰਨੂ ਨੂੰ ਅੱਤਵਾਦੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਕਾਰਵਾਈ ਕਰਦੇ ਹੋਏ ਭਾਰਤ ਸਰਕਾਰ ਦੇ ਵੱਲੋਂ ਗੁਰਪਤਵੰਤ ਸਿੰਘ ਪੰਨੂ ਨੂੰ ਪੰਨੂ ਦੇ ਸੋਸ਼ਲ ਮੀਡੀਆ ਅਕਾਊਂਟਸ ਭਾਰਤ ਦੇ ਵਿੱਚ ਬੈਨ ਕਰ ਦਿੱਤੇ ਗਏ ਨੇ ਅਤੇ ਲਗਾਤਾਰ ਕਈ ਭਾਰਤੀ ਏਜੰਸੀਆਂ ਗੁਰਪਤਵੰਤ ਸਿੰਘ ਪੰਨੂ ਦੀ ਭਾਲ ਦੇ ਵਿੱਚ ਨੇ। ਅਤੇ ਉੱਥੇ ਜੇਕਰ ਦੂਸਰਾ ਪੱਖ ਦੇਖੀਏ ਤਾਂ ਗੁਰਪਤਵੰਤ ਸਿੰਘ ਪੰਨੂ ਵਿਦੇਸ਼ਾਂ ਤੋਂ ਬੈਠ ਕੇ ਪੰਜਾਬ ਪੱਖੀ ਗੱਲਾਂ ਕਰਦਾ। ਜੇਕਰ ਗੁਰਪਤਵੰਤ ਸਿੰਘ ਪੰਨੂ ਇੰਨਾ ਹੀ ਪੰਜਾਬ ਹਮਾਇਤੀ ਹੈ ਤਾਂ ਇਹ ਸਾਰੇ ਮੁੱਦੇ ਪੰਜਾਬ 'ਚ ਆ ਕੇ ਕਿਉਂ ਨਹੀਂ ਚੱਕਦਾ? ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਤਦ ਤੱਕ ਦੇ ਲਈ ਮੈਨੂੰ, ਯਾਨੀ ਵਿਵੇਕ ਨੂੰ ਦਿਓ ਇਜਾਜ਼ਤ ਅਤੇ ਤੁਸੀਂ ਦੇਖਦੇ ਰਹੋ ਸਕਾਈ ਨਿਊਜ਼ ਪੰਜਾਬ। ਸਤਿ ਸ਼੍ਰੀ ਅਕਾਲ।